बिस्मिल्लाहिर्रहमानिर्रहीम अस्सलाम अलैकुम नाज़रीन, तुसीं तक रहे हो सोनी वाई चैनल ते मैं तुहाडा मेज़बान अवैस औजला। तो नाज़रीन, अज दी वीडियो दे अंदर साडे जिहड़े मेन पॉइंट होणगे कि मिर्च नूं कीड़ी कीड़ी बीमारी लगदी है, मिर्च नूं कीड़े कीड़ी बीमारी लगन दे खदशात ने, वो बीमारियों का हल किस तरह किया जाता है, इहदा बैड जिहड़ा इहदी छापर वगैरह पाने आ वो कित्थे पाना चाहिए, जमीन तक थलों तक लैके जाना चाहिए या उन्हूं खेल जी खेल तो थलों तक लैके जाना चाहिए इतों तक या इतों तक इनू रखना चाहिए, यह भी असं पूछा। होर इनू जी कुछ साड़ की बीमारी लगती है, होर जी फल वगैरह अगर किर जाता फुल लगे ने वह किर जाता वोदे कि जी स्प्रे वगैरह इस्तेमाल करते होर जड़ी बीमारियां ये मुनसलक ने जिन्हों का खदशा है कि इन्हों लग सकदियां ने, वह भी असं फार्मर भाई को पूछ के तुहाडे नाल शेयर करांगे। पानी किस मकदार च लगना चाहिए तो कदों लगना चाहिए, क्या जो फुल लग जाता उदों पानी लगाना चाहिए या नहीं लाना चाहिए? ठीक है, फुल किरण दे भी खदशा होंदा कि फुल ना किर जाए, कदों लाना चाहिए, किस हिसाब नाल लाना चाहिए, यह भी असं फार्मर भाई को पूछ के तुहाडे नाल शेयर करांगे। तो नाज़रीन, वीडियो स्टार्ट करन तो पहलों अगर तुसां साडे चैनल सोनी वाई नूं सबसक्राइब नहीं किया साडी हौसला अफजाई वास्ते साडे चैनल नूं करो सबसक्राइब, तो कोल घंटी के बटन से जरूर प्रेस करते जाओ ताकि हर वीडियो का नोटिफिकेशन तुहानू बर वक्त मिलता रहे, तो तुसीं इस तरह की इनफॉर्मेटिव वीडियो हासिल करते रहो। तो नाज़रीन, चलने ये गल्लां किसान कोल पुछ के तुहाडे नाल शेयर करने। नाज़रीन, अज असी मौजूद हाँ 48 विरका तहसील नौशहरा ज़िला गुजरांवाला पंजाब पाकिस्तान। तो माशाल्लाह असी बायरां दी आर वाली वीडियो अपलोड कर चुके हैं, मिर्च नूं लगाउण दा तरीकाकार ते मिर्च की पनीरी किस तरह तैयार की जाती है, यह उन्हां दी फसल हुण तैयार हो चुकी सी ते साडा इधरों गुजरन होया ते असी हुण इन्हां को पुछांगे कि मिर्च नूं बीमारी कीड़ी कीड़ी लगती है, तो इन बीमारियों के मुतलक जी साड़ी वीडियो है मेन फोकस इस वीडियो का बीमारियाँ मिर्च में जड़िया बीमारियां लगदिया उन्होंने होएगा। तो अस्सलाम वालेकुम। हाँ जी जनाब, की हाल है? ठीक ठाक हो? सेहत भी ठीक है? सही है। तो नाम तो थोड़ा चलो पता है सानू आर अली, तो फिर दस दौ नाज़रीन एक दफा। नाम मेरा अहमद अली है। अहमद अली, तो मिर्च में कौन कौन बीमारी लगती है, की हिसाब किताब है, इस्तेमाल जो पहली तैयार करने है, चूना इस्तेमाल कर लिए तैयार करनी है, तैयारी वाणी मुणी है जो वाणी है सही है, ਉਹਦਾ ਇਹ ਹੁੰਦਾ ਚੂਨੇ ਦਾ ਕਿ ਜਿਹੜੀ ਥੱਲੇ ਸੁੰਡੀ ਕੀੜਾ ਮੱਖੀ ਹੈ ਜਿਹੜੀ ਸ਼ਾਇਦ ਵੀ ਥੱਲੇ ਬਿਮਾਰੀ ਹੋਏਗੀ ਉਹ ਖਤਮ ਹੋ ਜਾਏਗੀ। ਖਤਮ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਜਨਾਬ ਜੀ ਅਗਰ ਤੁਹਾਡੀ ਫਿਰ ਵੀ ਬਿਮਾਰੀ ਪੈ ਜਾਂਦੀ ਹੈ, ਅੱਛਾ, ਤੜਾਈ ਦੇ ਵਿੱਚ, ਅੱਛਾ, ਤੇ ਤੁਸੀਂ ਦੇਖ ਤੁਹਾਨੂੰ ਇੱਕ ਅੱਧਾ ਬੂਟਾ ਦਿਖਦਾ ਕਿ ਬਿਮਾਰੀ ਹੈ, ਸਹੀ ਹੈ, ਸ਼ੁਰੂ ਹੋ ਗਈ ਤੇ ਉਹਦਾ ਹਾਲ ਹੈ ਕਿ ਬੂਟਾ ਪੁੱਟ ਕੇ ਵੇਖੋ, ਵੇਖੋ ਕਿ ਵੀ ਮੁੱਢ ਸਹੀ ਨੇ, ਜੜਾ ਸਹੀ ਨੇ, ਤੰਦਰੁਸਤ ਨੇ, ਸਹੀ ਹੈ, ਤੇ ਉਹਨੂੰ ਕੋਸ਼ਿਸ਼ ਕਰੋ ਕਿ ਉਹਨੂੰ ਉਤੋਂ ਬਿਮਾਰੀ ਸ਼ੁਰੂ ਹੈ ਸੜੀ ਦੀ, ਸੜੀ ਦੀ, ਉਹਦੇ ਵਾਸਤੇ ਹੁੰਦਾ ਰੈਡੋਮਲ ਪਾਊਡਰ ਜਾਂ ਰੀਫਸ ਜਾਂ ਸਕੋਰ, ਇਹ ਨੈਸਵੇਰ ਵਾਲਿਆਂ ਦੀ ਦਵਾਈ ਹੈ, ਠੀਕ ਹੈ, ਉਹ ਇਸਤੇਮਾਲ ਕਰੋ, ਠੀਕ ਹੋ ਗਿਆ, ਤੇ ਜੇ ਲੋਕਲ ਕਰਨੀ ਹੈ ਥਾਇਓਫਨਿਡ ਲਾਭਦੀ ਉਹ ਇਸਤੇਮਾਲ ਕਰੋ ਜਦੋਂ ਸ਼ੁਰੂ ਹੁੰਦੀ ਬਿਮਾਰੀ, ਸ਼ੁਰੂ ਤੋਂ ਯਾਨੀ ਕਿ ਫਲ ਲੈਣਾ ਚਾਹੀਦਾ, ਫਲ ਲੈਣਾ ਚਾਹੀਦਾ ਇਹਨੂੰ, ਸਹੀ, ਯਾਨੀ ਕਿ ਇਹਦੀ ਮੇਨ ਬਿਮਾਰੀ ਕਿਹੜੀ ਆ, ਸਟੀ ਆ ਮਿਰਚ ਨੂੰ ਜਿਹੜੀ ਲੱਗਦੀ, ਮੇਨ ਬਿਮਾਰੀ ਮੁੱਢ ਦੀ ਹੈ, ਮੁੱਢ ਦੀ ਨਾ, ਤੁਹਾਡਾ ਬੂਟਾ ਹਾਲੇ ਆ ਵੇਖੋ, ਠੀਕ ਹੈ, ਆ ਗਲਿਆ ਪਿਆ ਨਾ ਥਲੋਂ, ਹਾਂਜੀ ਆ ਥਲੋਂ ਗਲ ਗਿਆ, ਆ ਬੂਟਾ ਗਲ ਗਿਆ ਇਹਨੂੰ, ਆ ਵੇਖੋ ਆ ਕੀੜੀ ਪਈ ਆ, ਕੀੜੀ ਲੱਗ ਗਈ ਹੈ, ਕੀੜੀ ਪਈ ਹੈ ਨਾ, ਇਹਨੂੰ ਇਹ ਬਿਮਾਰੀ ਹੈ, ਇਹਦੇ ਵਾਸਤੇ ਹਾਲੇ ਜੇ ਜਦੋਂ ਸ਼ੁਰੂ ਹੋ ਜਾਏ ਇਸ ਤੇ ਚਲੋ ਬੇਤਿਆਤਨ ਸਾਨੂੰ ਐਰ ਕਿ ਬਾਰਿਸ਼ਾਂ ਸਾਥ ਨਹੀਂ ਦਿੱਤਾ, ਅੱਛਾ, ਮੌਸਮ ਨੇ ਨਹੀਂ ਸਹੀ ਦੀ ਵਕਤ ਟਾਈਮ ਨਹੀਂ ਦਿੱਤਾ, ਟਾਈਮ ਨਹੀਂ ਦਿੱਤਾ ਕਿ ਜਦੋਂ ਵੀ ਕੋਈ ਦਵਾਈ ਪਾਣੀ ਹੁੰਦੀ ਸੀ ਬਾਰਿਸ਼ ਪੈ ਜਾਂਦੀ ਸੀ ਪਾਣੀ ਸਾਡੇ ਕੋਲ ਲੱਗਾ ਨਹੀਂ ਸਾਡੇ ਕੋਲ ਨਹੀਂ ਰਲਿਆ ਗਿਆ, ਠੀਕ ਹੈ, ਤੇ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਜਦੋਂ ਇਹ ਸ਼ੁਰੂ ਹੋ ਜਾਏ ਉਦੋਂ ਹੀ ਕੰਟਰੋਲ ਕਰੋ, ਇਹਦੇ ਤੇ ਕੰਟਰੋਲ ਕਰੋ, ਦਵਾਈ ਲਿਆ ਕੇ ਫਲੱਡ ਕਰ ਦਿਓ, ਜੇ ਦਵਾਈ ਨਹੀਂ ਕਰਨੀ ਚੂਨਾ ਲੈ ਲਓ, ਮਿੱਟੀ ਦਾ ਤੇਲ ਲੈ ਲਓ, ਠੀਕ ਹੈ, ਨੀਲਾ ਥੋਥਾ ਲੈ ਕੇ ਇਹ ਫਲੱਡ ਕਰ, ਥੱਲੇ ਹੀ ਫਲੱਡ ਕਰ ਲੈ, ਥੱਲੇ ਹੀ ਫਲੱਡ ਕਰ, ਜਦੋਂ ਪਨੀਰੀ ਟ੍ਰਾਂਸਪਲਾਂਟ ਕਰਨ ਤੋਂ ਪਹਿਲਾਂ
ਉਦੋਂ ਵੀ ਕਰ ਲਓ ਤੇ ਬਾਅਦ ਚੋਂ ਜੇ ਅਵਲ ਤੇ ਬਾਅਦ ਚ ਬਿਮਾਰੀ ਫਿਰ ਪੈਂਦੀ ਹੀ ਨਹੀਂ ਪੈਂਦੀ ਨਹੀਂ ਯਾਨੀ ਕਿਉਂਕਿ ਅਸਾਂ ਨਹੀਂ ਕੀਤਾ ਹੈ ਸਾਡੇ ਤੋਂ ਇਸੇ ਵਜ੍ਹਾ ਤੋਂ ਸਾਡੇ ਕੋਲ ਕੰਮ ਹੋ ਗਿਆ ਹੋ ਗਿਆ ਯਾਨੀ ਕਿ ਇਹਨੂੰ ਪਹਿਲਾਂ ਕਰ ਲੈਣਾ ਚਾਹੀਦਾ ਹਾਂ ਤੇ ਜੇ ਅਗਰ ਤੁਸੀਂ ਪਹਿਲਾਂ ਨਹੀਂ ਕਰਦੇ ਸਹੀ ਬਾਅਦ ਕਾ ਤਾਂ ਨਹੀਂ ਪਤਾ ਲੱਗਦਾ ਠੀਕ ਹੈ ਤੇ ਉਹਦਾ ਹੱਲ ਇਹ ਹੁੰਦਾ ਕਿ ਤੁਸੀਂ ਬਾਅਦ ਚ ਜਦੋਂ ਬਿਮਾਰੀ ਸ਼ੁਰੂ ਹੁੰਦੀ ਹੈ ਨਾ ਅਟੈਕ ਕਰਦੀ ਹੈ ਉਹਨੂੰ ਉਸੇ ਟਾਈਮ ਹੀ ਉਹਦੇ ਤੇ ਜਿਹੜਾ ਨਾ ਹਮਲਾ ਹੀ ਬੋਲ ਦਿਓ ਕਿ ਜੇ ਨਾ ਮੈਂ ਰੁਕ ਜੇ ਬੂਟੇ ਦੀ ਗੋਡੀ ਗੁਡਾਈ ਨਾ ਹੋਵੇ ਠੀਕ ਹੈ ਥੱਲੇ ਵਾਲੀ ਜਗ੍ਹਾ ਜਿਹੜੀ ਨਾ ਪਾਣੀ ਵਾਲੀ ਬੂਟੇ ਦੀਆਂ ਜੜਾਂ ਦੀ ਕਰਾਵੇ ਸਹੀ ਹੈ ਦਵਾਈ ਪਾਓ ਤਾਂ ਵੀ ਖਾਦ ਪਾਓ ਤਾਂ ਵੀ ਬੂਟੇ ਸੁੱਕਦੇ ਨੇ ਜੇ ਥੱਲੋ ਖੁਸ਼ਕ ਹੋਵੇ ਜੜ ਸਹੀ ਹੋਵੇ ਠੀਕ ਹੈ ਤੇ ਜੇ ਨਾ ਮੇਰੀ ਬੂਟਾ ਤੰਦਰੁਸਤ ਰਹੇਗਾ ਫਲ ਦਾ ਵੀ ਜ਼ਿਆਦਾ ਉਹਦਾ ਫਾਇਦਾ ਹੋਏਗਾ ਠੀਕ ਹੈ ਬਿਮਾਰੀ ਤੋਂ ਵੀ ਬਚਦੇ ਬਿਮਾਰੀ ਯਾਨੀ ਕਿ ਇਹ ਜਿਹੜਾ ਨਾ ਬੜੀ ਇਹਤਿਆਤ ਕਰਨੀ ਹਾਂਜੀ ਛਾਪਰ ਪਾਓ ਇਹ ਨਹੀਂ ਕਿ ਨਾ ਪਾਓ ਪਾਉਣਾ ਚਾਹੀਦਾ ਪਰ ਪੂਰਾ ਰੱਖ ਕੇ ਪਾਓ ਕਿ ਉਹਦਾ ਤੁਹਾਨੂੰ ਨੁਕਸਾਨ ਨਾ ਹੋਵੇ ਫਾਇਦਾ ਹੋਵੇ ਯਾਨੀ ਕਿ ਪਾਣੀ ਸ਼ਾਨੀ ਵੀ ਠੀਕ ਹੋ ਤੇ ਜਦੋਂ ਫਲੱਡ ਕਰਨਾ ਉਹ ਵੀ ਸਹੀ ਯਾਨੀ ਕਿ ਬਿਲਕੁਲ ਹਾਂਜੀ ਸਹੀ ਹੈ ਹੋਰ ਮਿਰਚ ਨੂੰ ਕੋਈ ਬਿਮਾਰੀ ਸ਼ਮਾਰੀ ਲੱਗ ਨਹੀਂ ਹੋਰ ਕੋਈ ਨਹੀਂ ਸਿਰਫ ਉਹ ਸੜੀ ਦੀ ਜਾਂ ਬਾਤ ਕਰ ਕਿਸੇ ਵੇਲੇ ਤੇਲੇ ਦੀ ਸਪਰੇ ਨਾ ਕਰੀਏ ਤੇਲਾ ਲੱਗਦਾ ਉਹਦੀ ਉਹ ਤੇਲਾ ਜਿਹੜਾ ਨਾ ਉਹ ਪੱਤਰਾਂ 'ਚ ਇਕੱਠੇ ਹੋ ਜਾਂਦੇ ਨੇ ਇਕੱਠੇ ਹੋ ਜਾਂਦੇ ਉਹ ਆਟੋਮੈਟਿਕ ਦਿਸਣ ਲੱਗ ਪੈਂਦੇ ਨੇ ਕਿ ਆਹ ਤੇਲੇ ਵਾਲੀ ਬਿਮਾਰੀ ਹੈ ਸਹੀ ਹੈ ਤੇ ਜਦੋਂ ਤੇਲੇ ਦੀ ਸਪਰੇ ਹੋ ਜਾਵੇ ਉਦੋਂ ਫਿਰ ਜਿਹੜਾ ਨਾ ਸਾਰਾ ਕੰਟਰੋਲ ਹੋ ਜਾਂਦਾ ਹੈ ਠੀਕ ਹੋ ਗਿਆ ਤੇ ਕੋਈ ਬੰਦੇ ਕਹਿੰਦੇ ਨੇ ਇਹਦੇ ਫੁੱਲ ਕਿਰ ਜਾਂਦੇ ਨੇ ਉਹ ਫੁੱਲ ਕਾਹਤੋਂ ਕਿਰਦੇ ਨੇ ਫੁੱਲ ਪਤਾ ਕੀ ਹੈ ਹੁਣ ਵੇਖੋ ਨਾ ਮੌਸਮ ਧੁੱਪ ਲੱਗੀ ਹੈ ਸ਼ਾਮ ਨੂੰ ਠੰਡ ਬਣ ਜਾਂਦੀ ਹੈ ਠੀਕ ਹੈ ਉਹ ਜਦੋਂ ਠੰਡ ਦੇ ਵਿੱਚ ਜਦੋਂ ਬੂਟਾ ਸਾਰਾ ਗਰਮ ਹੋਣਾ ਹੈ ਨਾ ਫੁੱਲ ਡਿੱਗ ਪੈਂਦਾ ਸਾਰੀ ਦਿਹਾੜੀ ਗਰਮ ਰਹਿੰਦਾ ਸ਼ਾਮ ਨੂੰ ਠੰਡ ਪੈ ਜਾਂਦੀ ਉਹ ਫੁੱਲ ਥੱਲੇ ਗਿਰ ਜਾਂਦਾ ਫੁੱਲ ਗਿਰ ਜਾਂਦਾ ਉਹਦੇ ਵਾਸਤੇ ਹੁੰਦਾ ਵੇ ਕਿ ਦਵਾਈ ਮਿਲਦੀ ਹੈ ਬੁਰਾਨ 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 ਉਹ ਸਿਰਫ ਫੁੱਲਾਂ ਵਾਸਤੇ ਵੇ ਕਿ ਜਿਹੜਾ ਫੁੱਲ ਲੱਗਾ ਹੈ ਨਾ ਉਹ ਜ਼ਾਇਆ ਨਹੀਂ ਜਾਏਗਾ ਬੇਕਾਰ ਨਹੀਂ ਜਾਏਗਾ ਬੇਕਾਰ ਨਹੀਂ ਜਾਏਗਾ ਉਹ ਡਿੱਗੇਗਾ ਨਹੀਂ ਸਹੀ ਹੈ ਉਹ ਇਸਤੇਮਾਲ ਕਰੋ ਤੇ ਜਨਾਬ ਮੇਰੀ ਇਨਸ਼ਾਅੱਲਾ ਜਿਹੜਾ ਫੁੱਲ ਲੱਗਾ ਨਾ ਉਹ ਫਲ ਹੀ ਬਣੇਗਾ ਫਲ ਬਣੇਗਾ ਹਾਂ ਪਾਣੀ ਮਿਰਚ ਨੂੰ ਕਿਸ ਮਕਦਾਰ 'ਚ ਦੇਣਾ ਚਾਹੀਦਾ ਪਾਣੀ ਮਿਰਚ ਨੂੰ ਕਿੰਨਾ ਕੁ ਲਾਉਣਾ ਚਾਹੀਦਾ ਤੇ ਕਿੰਨੇ ਦਿਨਾਂ ਬਾਅਦ ਲਾਉਣਾ ਚਾਹੀਦਾ ਹੁਣ ਇਸ ਹਾਲਤ 'ਤੇ ਤੇ ਅਸੀਂ ਤਿੰਨਾਂ ਦਿਨਾਂ ਬਾਅਦ ਪਾਣੀ ਮੰਗਦੀ ਮਿਰਚ ਮੰਗਦੀ ਪਰਸੋਂ ਮੈਂ ਲਾਇਆ ਠੀਕ ਹੈ ਹੁਣ ਫਿਰ ਮੰਗਦੀ ਮਿਰਚ ਪਾਣੀ ਮੰਗਦੀ ਪੱਤੇ ਤੇ ਵੀ ਪਤਾ ਚੱਲਦਾ ਕਿ ਇਹਨੂੰ ਹੁਣ ਪਾਣੀ ਦੀ ਜ਼ਰੂਰਤ ਪਾਣੀ ਦੀ ਜ਼ਰੂਰਤ ਹੈ ਹੁਣ ਇਹ ਸੋਕਾ ਇਹਨੂੰ ਇਸ ਲਈ ਲਵਾਉਂਦੇ ਹਾਂ ਕਿ ਜਿਹੜਾ ਇਹਦਾ ਫਲ ਫੁੱਲ ਲੱਗਾ ਹੈ ਨਾ ਉਹ ਜ਼ਾਇਆ ਨਾ ਜਾਵੇ ਉਹ ਇਸ ਤੋਂ ਕਿ ਹੁਣ ਅਸੀਂ ਇਹਨੂੰ ਪਾਣੀ ਲਾ ਦਿੱਤਾ ਅੱਛਾ ਤੇ ਉਹ ਜਿਹੜਾ ਫੁੱਲ ਲੱਗਾ ਉਹ ਸਾਰਾ ਝੜ ਜਾਣਾ ਝੜ ਜਾਣਾ ਉਹ ਥੱਲੋਂ ਸੇਕ ਵੱਜਣਾ ਹੈ ਨਾ ਸ਼ਾਮ ਟਾਈਮ ਇਹਨੂੰ ਕੱਲ ਸ਼ਾਮ ਨੂੰ ਪਾਣੀ ਲਾਵਾਂਗੇ ਜਾਂ ਸਵੇਰੇ ਜਾਣਾ ਤੇ ਰੋਜ਼ਾ ਰੱਖ ਕੇ ਉਦੋਂ ਆ ਕੇ ਪਾਣੀ ਲਾਵਾਂਗੇ ਠੰਡਾ ਰਹੇਗਾ ਨਾਜ਼ਰੀਨ ਇਹ ਇੰਪੋਰਟੈਂਟ ਗੱਲਾਂ ਨੇ ਅਗਰ ਤੁਹਾਡੇ ਮਿਰਚ ਨੂੰ ਫੁੱਲ ਲੱਗ ਗਏ ਨੇ ਤੇ ਪਾਣੀ ਉਹਨੂੰ ਲਾਣਾ ਚਾਹੀਦਾ ਜਾਂ ਨਹੀਂ ਲਾਣਾ ਚਾਹੀਦਾ ਉਹਨਾਂ ਦਾ ਕਹਿਣਾ ਕਿ ਤੁਸੀਂ ਪਾਣੀ ਲਾ ਦੇਣਾ ਤੇ ਤੁਹਾਡੇ ਫੁੱਲ ਕਿਰਨ ਦਾ ਵੀ ਜਿਹੜਾ ਨਾ ਇੰਦੀਆ ਹੋ ਸਕਦਾ ਠੀਕ ਹੈ ਤੇ ਨਾਜ਼ਰੀਨ ਇਹ ਮਿਰਚ ਦੇ ਮੁਤਲਕ ਜਿਹੜੀਆਂ ਨਾ ਬਿਮਾਰੀਆਂ ਸਨ ਉਹ ਬਿਮਾਰੀਆਂ ਸਨ ਤੇ ਉਹਨਾਂ ਦੀ ਟ੍ਰੀਟਮੈਂਟ ਵੀ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਂਦਾ ਉਹ ਸਪਰੇਵਾਂ ਵਗੈਰਾ ਵੀ ਉਹਨਾਂ ਸਾਰੀਆਂ ਦੇ ਨਾਂ ਦੱਸ ਛੱਡੇ ਨੇ ਤੇ ਅਗਰ ਕਿਸੇ ਫਾਰਮਰ ਭਾਈ ਦੀ ਮਿਰਚ ਕਾਸ਼ਤ ਕੀਤੀ ਹੈ ਤੇ ਆਹ ਉਹਨਾਂ ਨੂੰ ਬਿਮਾਰੀਆਂ ਹੈ ਨੇ ਤੇ ਇਹ ਜਿਹੜੀਆਂ ਕੰਪਨੀ ਦੀਆਂ ਸਪਰੇਵਾਂ ਨੇ ਉਹਨਾਂ ਦਾ ਇਸਤੇਮਾਲ ਕਰੋ ਤੇ ਨੈਕਸਟ ਟਾਈਮ ਉਹਨਾਂ ਤੋਂ ਬਚੋ ਇਹ ਛਾਪਰ ਵਗੈਰਾ ਪਾਉਣਾ ਅਤੇ ਇਹਨੂੰ ਕਿੰਨਾ ਕੁ ਉੱਤੇ ਰੱਖਣਾ ਥੱਲੋਂ ਤੱਕ ਨਹੀਂ ਲੈ ਕੇ ਜਾਣਾ ਉੱਤੋਂ ਤੱਕ ਹੀ ਰੱਖਣਾ ਤਾਂ ਕਿ ਜਿਹੜੀ ਨਿਮੀ ਰਹਿੰਦੀ ਹੈ ਨਾ ਉਹ ਨਾ ਰਹੇ ਸੇਕ ਹੋ ਜਾਂਦਾ ਠੀਕ ਹੈ ਅਤੇ ਪੌਦਾ ਜਿਹੜਾ ਨਾ ਖਰਾਬ ਹੋ ਜਾਂਦਾ ਅਤੇ ਬੜੀ ਬੜੀ ਮਿਹਰਬਾਨੀ ਜਨਾਬ ਅਤੇ ਨਾਜ਼ਰੀਨ ਵੀਡੀਓ ਸਾਡੀ ਕੈਸੀ ਲੱਗੀ ਹੈ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਸੇ ਦੇ ਨਾਲ ਸੋਹਣੀ ਬਾਈ ਚੈਨਲ ਦੀ ਟੀਮ ਨੂੰ ਦਿਓ ਇਜਾਜ਼ਤ ਇਨਸ਼ਾਅੱਲਾ ਇੱਕ ਨਈ ਇਨਫੋਰਮੇਟਿਵ ਵੀਡੀਓ ਲੈ ਕੇ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ ਅੱਲਾਹ ਹਾਫਿਜ਼।